ਮਾਪਿਆਂ ਦੇ ਜਵਾਨ ਪੁੱਤ ਦੇ ਨਾਲ ਅਜਿਹਾ ਦਰਦਨਾਕ ਪਾੜਾ ਵਾਪਰਿਆ ਕਿ ਮਾਪਿਆਂ ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਕੇ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਗਿਆ ਸੀ, ਪਰ ਰਾਹ ਦੇ ਵਿੱਚ ਟਿੱਪਰ ਦੇ ਨਾਲ ਅਜਿਹੀ ਭਿਆਨਕ ਟੱਕਰ ਹੋਈ ਕਿ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ ਤੇ ਦੂਜੇ ਪਾਸੇ ਇਸ ਨਵਦੀਪ ਨਾਮ ਦੇ ਮੁੰਡੇ ਦੀ ਦਰਦਨਾਕ ਮੌਤ ਹੋਈ ਹੈ। ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਪੁੱਤ ਨੂੰ ਪੜ੍ਹਾਇਆ ਲਿਖਾਇਆ ਅਤੇ ਮਿਹਨਤ ਕਰਦਾ ਹੈ ਅਤੇ ਉਸਨੇ ਬਹੁਤ ਸਾਰੇ ਸੁਪਨੇ ਸੰਜੋਏ ਸੀ, ਪਰ ਇਸ ਤਰ੍ਹਾਂ ਉਸਦੇ ਸੁਪਨੇ ਟੁੱਟ ਜਾਣਗੇ ਤਾਂ ਹਮੇਸ਼ਾ ਦੇ ਲਈ ਉਹਨਾਂ ਨੂੰ ਅਲਵਿਦਾ ਕਹਿ ਜਾਵੇਗਾ। ਉਹਨਾਂ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਸੋ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਮੋਟਰਸਾਈਕਲ ਦਾ ਕੀ ਹਾਲ ਹੈ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਇਸੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਨਵਦੀਪ ਆਪਣੇ ਦੋਸਤ ਦੇ ਨਾਲ ਕਾਲਜ ਜਾ ਰਿਹਾ ਸੀ ਤਾਂ ਟਿੱਪਰ ਦੇ ਨਾਲ ਭਿਆਨਕ ਟੱਕਰ ਹੋ ਗਈ। ਦੱਸਿਆ ਜਾ ਰਿਹਾ ਕਿ 18 ਸਾਲ ਦਾ ਨਵਦੀਪ ਨਰਸਿੰਗ ਕਾਲਜ ਵਿਖੇ ਨਰਸਿੰਗ ਦੀ ਪੜ੍ਹਾਈ ਕਰਦਾ ਸੀ। 2 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਪਹਿਲੇ ਦਿਨ ਆਪਣੇ ਸਾਥੀ ਦੇ ਨਾਲ ਕਾਲਜ ਮਲਸੀਆਂ ਜਾ ਰਿਹਾ ਸੀ। ਜਦੋਂ ਡੱਲਾ ਰੋਡ ਦੇ ਨੇੜੇ ਇੱਕ ਪੈਟਰੋਲ ਪੰਪ ਦੇ ਕੋਲ ਪਹੁੰਚਿਆ ਤਾਂ ਅੱਗੇ ਤੋਂ ਅਚਾਨਕ ਇੱਕ ਟਿੱਪਰ ਆ ਗਿਆ, ਜਿਸ ਤੋਂ ਬਾਅਦ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ। ਹੇਠਾਂ ਡਿੱਗਦਿਆਂ ਹੀ ਮੌਕੇ 'ਤੇ ਇਸ ਨੌਜਵਾਨ ਦੀ ਮੌਤ ਹੋ ਗਈ, ਜਦਕਿ ਉਸਦਾ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮੌਕੇ 'ਤੇ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੋ ਨਵਦੀਪ ਸਿੰਘ ਨਾਮ ਦੇ ਨੌਜਵਾਨ ਨੂੰ ਮ੍ਰਿਤਕ ਡਾਕਟਰਾਂ ਦੇ ਵੱਲੋਂ ਲਾਨਿਆ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਮਾਪਿਆਂ ਨੂੰ ਇਸ ਬਾਬਤ ਪਤਾ ਲੱਗਦਾ ਹੈ ਕਿ ਉਹਨਾਂ ਦਾ ਪੁੱਤ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ ਹਮੇਸ਼ਾ ਦੇ ਲਈ ਉਹਨਾਂ ਤੋਂ ਜਿਹੜਾ ਵਿਛੜ ਗਿਆ ਅਤੇ ਮਾਪਿਆਂ ਦੇ ਲਈ ਇਸ 'ਤੇ ਯਕੀਨ ਕਰਨਾ ਮੁਸ਼ਕਿਲ ਹੋਇਆ ਪਿਆ। 18 ਸਾਲ ਦੀ ਉਮਰ ਸੀ ਨਵਦੀਪ ਸਿੰਘ ਦੀ, ਜੋ ਕਿ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ। ਦਰਦਨਾਕ ਮੌਤ ਹੋਈ ਹੈ। ਸੁਲਤਾਨਪੁਰ ਲੋਧੀ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ 'ਤੇ ਸਾਂਝੀਆਂ ਕਰ ਰਿਹਾ ਕਿ ਹਾਲਾਤ ਇਸ ਵਕਤ ਮੌਕੇ 'ਤੇ ਕੀ ਬਣੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਅਤੇ ਮੌਕੇ 'ਤੇ ਇਸ ਨੌਜਵਾਨ ਦੀ ਦਰਦਨਾਕ ਮੌਤ ਹੋਈ ਹੈ। ਇੱਕ ਵਾਰ ਤਸਵੀਰਾਂ ਦਾ ਰੁਕ ਕਰ ਲੈਂਦੇ ਹਾਂ। ਮੈਂ ਗੱਲ ਕੀ ਮੈਡਮ ਕਰ
ਮੇਰਾ ਨਾਮ ਅਜੇ ਚੌਹਾਨ ਹੈ, ਮੈਂ ਵਾਸੀ ਜੈਨਪੁਰ ਦਾ ਹਾਂ। ਮੈਂ ਅਤੇ ਮੇਰਾ ਦੋਸਤ ਨਵਦੀਪ ਸਿੰਘ ਮੋਟਰਸਾਈਕਲ 'ਤੇ APS ਕਾਲਜ ਆਫ ਨਰਸਿੰਗ ਪੜ੍ਹਨ ਜਾ ਰਹੇ ਸੀ, ਅਤੇ ਰਾਸਤੇ ਵਿੱਚ ਸਾਡੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਦੀਪਿਆਲ ਦੇ ਡੇਰਿਆਂ ਲੱਗ ਕੇ ਡੱਲੇ ਰੋਡ 'ਤੇ। ਟਰੱਕ ਨੇ ਸਾਈਡ ਮਾਰੀ, ਮੇਰਾ ਦੋਸਤ ਨਵਦੀਪ ਸਿੰਘ ਥਾਂ 'ਤੇ ਮੁੱਕ ਗਿਆ। ਕਿੰਨੀ ਉਮਰ ਸੀ? ਉਹਦੀ 18 ਸਾਲ। ਉਹ ਸੈਂਟਰਲ ਟਾਊਨ ਤੋਂ ਪਠਾਨਕੋਟ ਦਾ। ਮੰਗ ਕਰਦੇ ਹੋ ਕਾਨੂੰਨੀ ਕਾਰਵਾਈ ਦੀ, ਕੀ ਟਰੱਕ ਚਾਲਕ ਦੀ ਕਾਨੂੰਨੀ ਕਾਰਵਾਈ ਹੋਵੇ? ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਸਨ ਆਫ ਜਸਬੀਰ ਸਿੰਘ, ਉਮਰ ਤਕਰੀਬਨ 18 ਸਾਲ, ਉਹ ਬਰੋਡਹੈਡ ਸੀਗਾ। ਇੱਕ ਲੜਕਾ ਹੋਰ ਸੀ ਅਜੇ ਸਨ ਆਫ ਰਾਜੂ, ਰੈਜੀਡੈਂਟ ਆਫ ਜੈਨਪੁਰ, ਉਹਦੇ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਟ੍ਰੀਟਮੈਂਟ ਦੇ ਦਿੱਤੀ ਆ, ਅਤੇ ਬਾਕੀ ਜੋ ਵੀ ਫਰਦਰ ਟ੍ਰੀਟਮੈਂਟ ਹੋਊਗੀ ਉਹ ਵੀ ਦਿੱਤੀ ਜਾਏਗੀ। ਅਤੇ ਜਿਹੜੇ ਬਰੋਡਹੈਡ ਸੀ ਉਹਨਾਂ ਦੀ ਡੈਡ ਬੋਡੀ ਅਸੀਂ ਮੋਰਚਰੀ ਵਿੱਚ ਰਖਾ ਦਿੱਤੀ ਹੈ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ, ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਕੇ ਡੈਡ ਬੋਡੀ ਵਾਰਸਾਂ ਨੂੰ ਹਵਾਲੇ ਕਰ ਦਾਂਗੇ ਜੀ।